ਜੇ ਆਪਾਂ ਉੱਲੀ ਵਾਲਾ ਪਾਵਾਂਗੇ ਤਾਂ ਫਿਰ ਪਸ਼ੂਆਂ ਨੂੰ ਖਰਾਬ ਵੀ ਕਰਦੇ, ਪਸ਼ੂ ਖਾਂਦੇ ਵੀ ਨਹੀਂ ਸਾਰਾ ਕੁਛ ਹੀ ਉਹਦੇ ਵਿੱਚ। ਪਰ ਜੇ ਸਹੀ ਚਾਰ ਜਦੋਂ ਆਪਾਂ ਪਾ ਕੇ ਸਹੀ ਵਰਤ ਰਹੇ ਹਾਂ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ ਇਸ ਤਰ੍ਹਾਂ ਦੀ। ਬਹੁਤ ਚਾਰ ਨਾਲ ਹੀ ਇੱਕ ਤਾਂ ਖਰਚਾ ਬਹੁਤ ਘੱਟ ਜਾਂਦਾ ਜੀ। ਕੋਈ ਜਿੰਨਾ ਅਨਾਜ ਆਪਾਂ ਚਾਰ ਦੇ ਵਿੱਚ ਇੰਨੀ ਮੱਕੀ ਪਸ਼ੂਆਂ ਨੂੰ ਊਂ ਆਪਾਂ ਕਿਸੇ ਤਰ੍ਹਾਂ ਨਾਲ ਨਹੀਂ ਖਵਾ ਸਕਦੇ ਜਿੰਨੀ ਚਾਰ ਦੇ ਵਿੱਚ ਆ ਜਾਂਦੀ। ਤੁਹਾਨੂੰ ਪਤਾ 1 ਕਿੱਲੇ ਏਕੜ ਦੇ ਵਿੱਚ ਕਿੰਨੀ ਮੱਕੀ ਦੀ ਹੁੰਦੀ ਹੈ ਦਾਣੇ। ਅਤੇ ਸਭ ਨੂੰ ਬੈਸਟ ਹੈ ਹੁਣ ਜਿਵੇਂ ਸਾਰਾ ਸਿਆਲ ਘੱਟੋ ਘੱਟ 6 ਮਹੀਨੇ 7 ਮਹੀਨੇ ਲਗਾਤਾਰ ਸਾਡੇ ਆਪਣੇ ਮੱਕੀ ਦਾ ਚਾਰ ਚੱਲਦਾ ਜੀ। ਹੁਣ ਬਸ ਕਣਕ ਵੱਢ ਕੇ ਫਿਰ ਬੀਜ ਦਾਂਗੇ। ਅਤੇ ਸਭ ਨੂੰ ਵਧੀਆ ਗੱਲ ਹੈ। ਮੈਂ ਕਹਿੰਦਾ ਜੀ ਡੇਅਰੀ ਫਾਰਮ ਕੋਈ ਵੀ ਮੇਰੇ ਤਾਂ ਐਂ ਲੱਗਦਾ ਵੀ ਜੇ ਆਪਾਂ ਮੱਕੀ ਦਾ ਚਾਰ ਨਾ ਪਾਈਏ ਤਾਂ ਬਹੁਤ ਔਖਾ ਹੈਗਾ। ਖਰਚੇ ਪੱਖੋਂ ਵੀ ਹਰ ਇੱਕ ਪੱਖੋਂ ਸੌਖਾ ਹੀ ਬਹੁਤ ਹੈ।